ਅੱਜ ਹਲਕਾ ਬਾਗਾ ਪੁਰਾਣਾ ਦੇ ਅਧੀਨ ਆਉਂਦੇ ਪਿੰਡ ਰੋਡੇ ਵਿਖੇ ਭਗਵੰਤ ਮਾਨ ਪਹੁੰਚੇ, ਜਿੱਥੇ ਉਨ੍ਹਾਂ ਬਰਗਾੜੀ ਮਾਮਲੇ ਸਬੰਧੀ ਜਾਂਚ CBI ਨੂੰ ਦੇਣ ਦੇ ਫੈਸਲੇ ਨੂੰ ਗਲਤ ਕਰਾਰ ਦਿੱਤਾ। ਉਨ੍ਹਾਂ ਦੱਸਿਆ ਕਿ ਜੋ ਜਾਂਚ ਜਸਟਿਸ ਰਣਜੀਤ ਸਿੰਘ ਨੇ ਕੀਤੀ ਹੈ ਉਹ ਬਿਲਕੁਲ ਸਹੀ ਹੈ ਤੇ ਜੋ ਸਰਕਾਰ ਨੇ CBI ਨੂੰ ਜਾਂਚ ਸੌਂਪਣ ਦਾ ਫੈਸਲਾ ਕੀਤਾ ਉਹ ਕਾਫੀ ਗਲਤ ਹੈ। ਉਨ੍ਹਾਂ ਕਿਹਾ ਕਿ ਸਰਕਾਰ ਦੇ ਵੱਲੋਂ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਨਾਲ ਗ੍ਰਹਿ ਮੰਤਰੀ ਸੁਖਬੀਰ ਸਿੰਘ ਬਾਦਲ ਦੇ ਉੱਪਰ ਵੀ ਮਾਮਲਾ ਦਰਜ ਕੀਤਾ ਜਾਵੇ ਕਿਉਂਕਿ ਇਹ ਦੋਵੇਂ ਵੀ ਬਰੋਬਰ ਦੇ ਦੋਸ਼ੀ ਨੇ। ਦੂਜੇ ਪਾਸੇ ਉਨ੍ਹਾਂ ਸੁਖਪਾਲ ਸਿੰਘ ਖਹਿਰਾ ਸੰਬੰਧੀ ਬੋਲਦਿਆਂ ਦੱਸਿਆ ਕਿ ਖਹਿਰਾ ਉਨ੍ਹਾਂ ਦੇ ਨਾਲ ਹੀ ਨੇ ਤੇ ਜਿਵੇਂ ਪਰਿਵਾਰਾਂ ਦੇ ਵਿੱਚ ਝਗੜੇ ਹੁੰਦੇ ਨੇ ਉਸੇ ਤਰ੍ਹਾਂ ਹੀ ਖਹਿਰਾ ਵੀ ਉਨ੍ਹਾਂ ਦੇ ਪਰਿਵਾਰ ਦੇ ਵਾਂਗੂ ਨੇ ਤੇ ਜਲਦੀ ਸਾਰਾ ਮਾਮਲਾ ਨਿਪਟਾ ਲਿਆ ਜਾਵੇਗਾ। ਮੈਂ ਪਾਰਲੀਮੈਂਟ ਦੇ ਵਿੱਚ FIR ਦੀ ਕਾਪੀ ਦਿਖਾਈ ਸੀ ਰਾਜਨਾਥ ਸਿੰਘ ਨੂੰ। FIR ਦਾ ਦਰਜ ਕੀਤੀ ਗਈ ਅਨਆਡੈਂਟੀਫਾਈਡ ਪੁਲਿਸਮੈਨ, ਅਣਪਛਾਤੀ ਪੁਲਿਸ। ਮੈਂ ਕਿਹਾ ਰਾਜਨਾਥ ਸਿੰਘ ਜੀ, ਤੁਸੀਂ ਹੋਮ ਮਿਨਿਸਟਰ ਹੋ, ਤੁਸੀਂ ਦੱਸੋ ਵੀ ਪੁਲਿਸ ਅਣਪਛਾਤੀ ਹੋ ਸਕਦੀ ਹੈ? ਭੀੜ ਅਣਪਛਾਤੀ ਹੋ ਸਕਦੀ ਹੈ? ਇਕੱਲੇ ਇਕੱਲੇ ਕਾਰਤੂਸ ਦਾ ਹਿਸਾਬ ਦੇਣਾ ਪੈਂਦਾ, ਕਿਹੜੀ ਪੁਲਿਸ ਸੀ ਜਿਹੜੀ ਗੋਲੀਆਂ ਚਲਾ ਗਈ? ਉਹ ਤੋਂ ਬਾਅਦ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਆ ਗਈ, ਸਾਰਾ ਕੁਛ ਉਹਦੇ ਵਿੱਚ ਹੋ ਗਿਆ ਖੁਲਾਸਾ। ਉਹਨੂੰ ਚੱਕ ਕੇ CBI ਨੂੰ ਦਿੱਤਾ, ਨਾਲੇ ਕਹਿੰਦੇ CBI ਕੇਸ ਲਟਕਾਉਂਦੀ ਹੈ, ਠੰਡੇ ਵਾਸਤੇ 'ਚ ਪਾਉਂਦੇ ਜਿਹੜੇ ਇਹ ਮਨਸੂਬੇ ਨਾਲ ਦਿੱਤਾ। ਔਰ ਹੋਮ ਮਿਨਿਸਟਰ ਸੀ ਉਸ ਵੇਲੇ ਸੁਖਬੀਰ ਸਿੰਘ ਬਾਦਲ, ਚੀਫ ਮਿਨਿਸਟਰ ਸੀ ਪ੍ਰਕਾਸ਼ ਸਿੰਘ ਬਾਦਲ। ਰਾਤ ਨੂੰ 1:30 ਕਾਲਾਂ ਹੋਈਆਂ ਨੇ, ਠੀਕ ਹੈ ਜੀ। ਇੱਕ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੀ ਹੈ ਸੰਗਤ, ਉਹਨਾਂ 'ਤੇ ਤੁਸੀਂ ਅੰਨੇ ਵਾਹ ਗੋਲੀਆਂ ਚਲਾਤੀਆਂ। ਹੋਮ ਮਿਨਿਸਟਰ ਦੀ ਇਜਾਜ਼ਤ ਤੋਂ ਬਿਨਾਂ ਗੋਲੀ ਨਹੀਂ ਚਲਾ ਸਕਦੇ, ਉਹਨਾਂ ਨੂੰ ਕਿਉਂ ਨਹੀਂ ਵਿੱਚ ਨਾਮਜ਼ਦ ਕਰਦੇ? ਜਨਰਲ ਡਾਇਰ ਨੇ ਆਪ ਗੋਲੀਆਂ ਤਾਂ ਨਹੀਂ ਚਲਾਈਆਂ ਸੀ, ਆਰਡਰ ਦਿੱਤਾ ਸੀ ਜਲਿਆਂ ਵਾਲੇ ਬਾਗ ਦਾ, ਦਾ ਜਨਰਲ ਡਾਇਰ ਮੰਨਿਆ ਜਾਂਦਾ। ਕਿਹਨੂੰ? ਸੁਖਬੀਰ ਸਿੰਘ ਬਾਦਲ ਨੂੰ ਬਚਾਉਣਾ, ਪ੍ਰਕਾਸ਼ ਸਿੰਘ ਬਾਦਲ ਨੂੰ ਵੀ। ਪ੍ਰਕਾਸ਼ ਸਿੰਘ ਬਾਦਲ ਦੇ ਤਾਂ ਆਲਰੇਡੀ ਉਹਨਾਂ ਨੇ FIR ਦਰਜ ਹੋ ਚੁੱਕੀ ਹੈ। ਨਹੀਂ, ਸੁਖਬੀਰ ਨੂੰ ਫਿਰ ਹੋਮ ਮਿਨਿਸਟਰ, ਪੁਲਿਸ ਤਾਂ ਸਾਰੀ ਸੁਖਬੀਰ ਦੇ ਅੰਡਰ ਸੀ ਉਸ ਵੇਲੇ। ਉਹ ਤਾਂ ਜਸਟਿਸ ਕਹਿ ਰਿਹਾ ਨਾ ਵੀ ਸੁਖਬੀਰ ਨਾਲ ਕੋਈ ਗੱਲਬਾਤ ਹੀ ਨਹੀਂ ਹੋਈ ਜਾਂ ਕੋਈ। ਨਹੀਂ, ਫਿਰ ਇਹ ਕਿਵੇਂ ਹੋ ਸਕਦਾ? ਇਹ ਤਾਂ ਮਤਲਬ ਜਸਟਿਸ ਦੀ ਰਿਪੋਰਟ 'ਤੇ ਵੀ ਆਪਣੀ ਸ਼ੱਕ ਹੈ। ਨਹੀਂ, ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਸਾਨੂੰ ਕੋਈ ਸ਼ੱਕ ਨਹੀਂ, ਉਹਨੂੰ ਜਨਤਕ ਕਰੋ ਆਫੀਸ਼ਲੀ। ਚਲੋ ਹੁਣ ਤਾਂ ਮੀਡੀਆ 'ਚ ਵੀ ਆ ਗਈ, ਲੀਕ ਹੋ ਗਈ, ਉਹਨੂੰ ਐਕਸ਼ਨ ਲਓ ਉਹਨਾਂ ਦੀ ਰਿਪੋਰਟ 'ਤੇ, ਜਸਟਿਸ ਰਣਜੀਤ ਸਿੰਘ ਦੀ ਰਿਪੋਰਟ 'ਤੇ। ਆਪ ਹੀ ਤੁਸੀਂ SIT ਬਣਾਈ ਹੈ, ਆਪ ਹੀ ਤੁਸੀਂ ਉਹਦਾ ਐਕਸ਼ਨ ਨਹੀਂ ਲੈ ਰਹੇ, ਫਿਰ ਡਾਇਰੈਕਟ CBI ਨੂੰ ਕਿਉਂ ਨਹੀਂ ਦਿੱਤੀ? ਉਦੋਂ ਜਸਟਿਸ ਸਾਹਿਬ ਦੀ ਰਿਪੋਰਟ ਨੂੰ ਕਿਉਂ ਫਿਰ ਠੰਡੇ ਵਾਸਤੇ 'ਚ? ਉਹ ਤਾਂ ਕਹਿੰਦੇ ਅਸੀਂ ਕੂੜੇ 'ਚ ਸਿੱਟਤੀ, ਅਕਾਲੀ ਦਲ ਤਾਂ ਇਹ ਕਹਿੰਦਾ ਅਸੀਂ ਕੂੜੇ 'ਚ ਸਿੱਟਤੀ। ਸੁਣਨ ਵਿੱਚ ਆਇਆ ਵੀ ਕੈਪਟਨ ਨੇ ਬਿਆਨ ਦਿੱਤਾ ਹੈਗਾ ਵੀ ਜਲਦੀ ਸਖ਼ਤ ਐਕਸ਼ਨ ਲੈਣ ਦੀ ਗੱਲ ਕੀਤੀ ਉਹਨਾਂ ਨੇ, ਇਹਨਾਂ ਦੇ ਦਰਜ ਹੋਏ ਮੈਨੂੰ ਜਲਦੀ ਦਾ ਉਹ ਕੋਈ ਤਰੀਕ ਦੱਸੋ ਜਲਦੀ ਦੀ, ਉਹ ਤਾਂ 4 ਹਫ਼ਤੇ 'ਚ ਕਹਿੰਦੇ। ਅਗਰ ਜੇ ਲੇਟ ਹੁੰਦਾ ਤੁਹਾਡੀ ਪਾਰਟੀ ਕੀ ਸਟੈਂਡ ਲਓ? ਅਸੀਂ ਵਿਰੋਧ ਕਰਾਂਗੇ ਇਸ ਚੀਜ਼ ਦਾ। ਵਿਧਾਨ ਸਭਾ ਸੈਸ਼ਨ ਆ ਰਿਹਾ ਹੁਣ 27 ਅਗਸਤ ਤੋਂ, ਉਹਦੇ ਵਿੱਚ ਇਸ ਗੱਲ 'ਤੇ ਵਿਰੋਧ ਕਰਾਂਗੇ ਅਸੀਂ ਕਿ ਤੁਸੀਂ ਪਬਲਿਕ ਕਰੋ ਜਸਟਿਸ ਰਣਜੀਤ ਸਿੰਘ ਜੀ। ਉਹ ਜ਼ਖਮ ਡੂੰਘੇ ਨੇ ਜੀ, ਇਹ ਦੋ ਪੁਲਿਸਾਂ 'ਤੇ FIR ਕਰਕੇ ਤੁਸੀਂ ਜ਼ਖਮ ਨਹੀਂ ਧੋ, ਜਜ਼ਬਾਤਾਂ ਨੂੰ, ਜਿਹੜੇ ਜਜ਼ਬਾਤ ਲੋਕਾਂ ਦੇ ਹਰਟ ਹੋਏ ਨੇ ਬਹੁਤ ਡੂੰਘੇ ਨੇ, ਕਿੱਥੇ ਕਿੱਥੇ ਤੱਕ ਤਾਰਾਂ ਜਾਂਦੀਆਂ ਨੇ ਸਾਰੇ ਲੱਭੋ। ਤੁਸੀਂ ਹਾਲਾਤ ਕੀ ਬਣਾਉਂਦੇ ਜੀ ਪੰਜਾਬ ਦੇ? ਜੀ ਸਾਡੇ ਆਪਦੇ ਪੰਜਾਬ 'ਚ ਸਾਡਾ ਗੁਰੂ, ਸਾਡਾ ਪਿਤਾ, ਉਹਨੂੰ ਰੋਲਿਆ ਜਾਂਦਾ ਗਲੀਆਂ 'ਚ। ਜੇ ਸਾਡੇ ਪੰਜਾਬ 'ਚ ਸਾਡਾ ਗੁਰੂ ਜਿਹੜਾ ਉਹ ਸੇਫ ਨਹੀਂ, ਫਿਰ ਹੋਰ ਬਾਕੀ ਬਾਹਰੋਂ ਅਸੀਂ ਕੀ ਉਮੀਦ ਕਰ ਸਕਦੇ? ਨਹੀਂ, ਤੁਸੀਂ ਬਾਹਰ ਮੇਰੇ ਗੱਲ ਹੋਣੀ ਨਹੀਂ, ਬਸ ਮੈਂ ਵੀ ਜਾਣਾ ਹੀ ਆ। ਤੁਸੀਂ ਵੀ ਨਹੀਂ, ਇੱਕ ਮਿੰਟ, ਸਿਰਫ ਇੱਕ ਮਿੰਟ। ਮਾਨ ਸਾਹਿਬ, ਜਿਹੜਾ ਤੁਹਾਡੀ ਪਾਰਟੀ ਵਿੱਚ ਵਿਵਾਦ ਖੜਾ ਹੋਇਆ ਵਾ ਵਿਰੋਧੀ ਧਿਰ ਦੇ ਨੇਤੇ ਲੈ ਕੇ, ਵੀ 8 MLA ਸੁਖਪਾਲ ਸਿੰਘ ਖਹਿਰਾ ਦੇ ਨਾਲ ਹੈਗੇ ਆ, ਬਾਕੀ ਤੁਹਾਡੇ ਨਾਲ ਹੈਗੇ ਆ, ਤੁਸੀਂ ਪਿਛਲੇ ਦਿਨ ਇੱਕ ਬਿਆਨ ਦਿੱਤਾ ਸੀਗਾ ਵੀ ਅਸੀਂ ਉਹਨਾਂ ਬੰਦਿਆਂ 'ਤੇ ਕਾਰਵਾਈ ਕਰਾਂਗੇ ਸੁਖਪਾਲ ਸਿੰਘ ਖਹਿਰਾ ਅਤੇ ਸੰਧੂ ਦੇ ਖਿਲਾਫ਼, ਅਤੇ ਫਿਰ ਦੁਬਾਰਾ ਤੁਹਾਡਾ ਬਿਆਨ ਆਇਆ ਗਿਆ ਵੀ ਮੈਂ ਸੁਖਪਾਲ ਸਿੰਘ ਖਹਿਰਾ ਦੇ ਪੈਰੀਆਂ ਹੱਥ ਲਾਉਣ ਨੂੰ ਵੀ ਤਿਆਰ ਹੈਗਾ, ਇਹ ਸਾਰਾ ਕੁਛ ਕੀ ਹੈਗਾ ਜੀ? ਅਨੁਸ਼ਾਸਨੀ ਕਮੇਟੀ ਦਾ ਕੰਮ ਹੈ, ਤਾਂ ਮੈਂ ਤਾਂ ਅਨੁਸ਼ਾਸਨੀ ਕਮੇਟੀ ਦਾ ਮੈਂਬਰ ਨਹੀਂ ਹੈਗਾ। ਗੱਲ ਇੱਥੇ ਤੱਕ ਨਹੀਂ ਜਾਣੀ ਚਾਹੀਦੀ ਸੀ, ਜੇ ਕਿਤੇ ਬਹਿ ਕੇ ਗੱਲ ਹੋ ਜਾਂਦੀ ਤਾਂ ਬਠਿੰਡਾ ਕਨਵੈਨਸ਼ਨ ਤੱਕ ਗੱਲ ਜਾਣੀ ਨਹੀਂ ਚਾਹੀਦੀ ਸੀ।
ਚਲੋ ਹੋ ਗਿਆ, ਪਾਸਟ ਇਜ਼ ਪਾਸਟ, ਈਵਨ ਗੋਡ ਕਾਂਟ ਚੇਂਜ ਪਾਸਟ, ਰੱਬ ਵੀ ਲੰਘੇ ਹੋਏ ਸਮੇਂ ਨੂੰ ਬਦਲ ਨਹੀਂ ਸਕਦਾ। ਪਰਿਵਾਰਾਂ 'ਚ ਵੀ ਆਪਣੇ ਝਗੜੇ ਹੋ ਜਾਂਦੇ ਨੇ, ਸਹਿਮਤੀਆਂ ਸਹਿਮਤੀਆਂ ਲੋਕਤੰਤਰ 'ਚ ਚੱਲਦੀਆਂ ਰਹਿੰਦੀਆਂ। ਸੋ ਮੈਂ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਨੂੰ ਉਮੀਦ ਹੈਗੀ ਹੈ ਪਾਰਟੀ ਤੋਂ ਹਜੇ ਵੀ, ਕਿਉਂਕਿ ਉਹ ਦੋਨੇ ਕਈ ਵਾਰੀ ਪਰਖ ਲਏ। ਸੋ ਮੈਂ ਚਾਹੁੰਦਾ ਕਿ ਜੇ ਜੇ ਕਿਤੇ ਦੁਬਾਰਾ ਇੱਕੀ ਦੀ ਗੱਲ ਚੱਲਦੀ ਹੈ, ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਯਤਨ ਸ਼ੁਰੂ ਹੋ ਗਏ ਨੇ ਔਰ ਬੜੀ ਜਲਦੀ ਤੁਹਾਨੂੰ ਅਸੀਂ ਉਹਦਾ ਅਪਡੇਟ ਵੀ ਕਰ ਦਾਂਗੇ। ਕਈ ਵਾਰੀ ਦੋ ਭਾਈ ਜਿਹੜੇ ਨੇ ਲੜ ਕੇ ਅੱਡ ਹੋ ਜਾਂਦੇ ਨੇ, ਕੰਧ ਕੱਢ ਲੈਂਦੇ ਨੇ, ਕਹਿੰਦੇ ਚਾਰ ਰਾਦੇ ਹੋਰ ਲਾ ਦੇ ਤਾਂ ਕਿ ਇੱਕ ਦੂਜੇ ਨੂੰ ਤੁਰਦੇ ਵੀ ਸਿਰ ਨਾ ਦੇਣ। ਟਾਈਮ ਪਾ ਕੇ ਪੰਜ ਛੇ ਮਹੀਨਿਆਂ ਬਾਅਦ ਉਸੇ ਕੰਧ 'ਚੋਂ ਦੋ ਕਿੱਟਾਂ ਕੱਢ ਲੈਂਦੇ ਨੇ, ਦਾਲ ਸਬਜ਼ੀਆਂ ਦੇ ਵਟਾਂਦਰੇ ਸ਼ੁਰੂ ਹੋ ਜਾਂਦੇ ਨੇ ਆਦਾਨ ਪ੍ਰਦਾਨ ਉਸੇ ਜਗ੍ਹਾ 'ਤੇ। ਫਿਰ ਹੋਰ ਦੋ ਮਹੀਨਿਆਂ ਨੂੰ ਇੱਕ ਗੇਟ 'ਚ ਵੀ ਰੱਖ ਲੈਂਦੇ ਨੇ, ਜਾਣ ਲੱਗ ਜਾਂਦੇ ਨੇ। ਟਾਈਮ ਇਜ਼ ਅ ਬੈਸਟ ਹੀਲਰ। ਮੈਨੂੰ ਉਮੀਦ ਹੈ ਕਿ ਦੁਬਾਰਾ ਇਕੱਠੇ ਹੋ ਕੇ ਅਸੀਂ ਲੜਾਈ ਲੜੀਏ, ਕੋਈ ਗੱਲ ਨਹੀਂ, ਝਗੜੇ ਹੋ ਜਾਂਦੇ ਨੇ। ਬਾਘਾ ਪੁਰਾਣਾ ਤੋਂ ਬਿਊਰੋ ਰਿਪੋਰਟ।